हाँ जी स्टूडेंट्स, होप यू आर डूइंग वेल एंड यू आर सेफ एट योर होम। सो ਅੱਜ ਦਾ ਜਿਹੜਾ ਬੱਚੇ ਐਸੇ ਰਹੇਗਾ ਆਪਣਾ ਦੈਟ ਇਜ਼ ਔਨ ਯੂਰ ਪੋਜ਼ਿਟਿਵ ਔਰ ਨੈਗੇਟਿਵ ਡਿਵੈਲਪਮੈਂਟ। ਕਈ ਵਾਰ ਸਾਨੂੰ IELTS 'ਚ ਐਸੇ ਆਉਂਦਾ ਜਿਹਦੇ 'ਚ ਸਾਨੂੰ ਪੁੱਛਦੇ ਨੇ ਕਿ ਇਜ਼ ਇਟ ਅ ਪੋਜ਼ਿਟਿਵ ਔਰ ਨੈਗੇਟਿਵ ਡਿਵੈਲਪਮੈਂਟ। ਕੁਐਸਚਨ ਤੁਹਾਡੇ ਸਾਹਮਣੇ ਹੈ। ਲਾਈਕ ਅੱਜ ਅਸੀਂ ਵੌਇਸ ਓਵਰ ਵੀਡੀਓ ਹੀ ਬਣਾ ਪਾਵਾਂਗੇ ਡਿਊ ਟੂ ਸਮ some circumstances. So I'm not in the institute, so I'm not recording the video in the institute, so that is why ਤੁਹਾਨੂੰ ਥੋੜਾ ਜਿਹਾ ਐਡਜਸਟ ਕਰਨਾ ਪਏਗਾ। ਸੋ ਆਈ ਹੋਪ ਕਿ ਤੁਸੀਂ ਇਸ ਐਸੇ ਨੂੰ ਪਹਿਲਾਂ ਲਿਖਿਆ ਹੋਏਗਾ ਔਰ ਥੋੜਾ ਬਹੁਤ ਸਮਝਾਏਗਾ। ਨਹੀਂ ਵੀ ਲਿਖਿਆ ਕੋਈ ਦਿੱਕਤ ਨਹੀਂ ਹੈ, ਅੱਜ ਪੂਰੇ ਤਰੀਕੇ ਨਾਲ ਇਹਨੂੰ ਅਸੀਂ ਸਮਝਾਂਗੇ ਕਿ ਪੋਜ਼ਿਟਿਵ ਔਰ ਨੈਗੇਟਿਵ ਡਿਵੈਲਪਮੈਂਟ ਵਾਲੇ ਐਸੇ 'ਚ ਕਰਨਾ ਕੀ ਹੈ। ਠੀਕ ਹੈ, ਸੋ ਕੁਐਸਚਨ ਆਪਾਂ ਬਾਅਦ 'ਚ ਦੇਖਦੇ ਹਾਂ। ਸਭ ਤੋਂ ਪਹਿਲਾਂ ਲੈਟਸ ਸੀ ਦਾ ਸਟਰਕਚਰ ਆਫ ਦਿਸ ਐਸੇ। ਤੋ ਫਸਟਲੀ ਆਪਾਂ ਕੁਐਸਚਨ ਦਾ ਸਟਰਕਚਰ ਦੇਖਦੇ ਹੁੰਦੇ ਹਾਂ। ਕੁਐਸਚਨ ਦਾ ਸਟਰਕਚਰ ਕੀ ਰਹੇਗਾ ਐਜ਼ ਇਟ ਇਜ਼। ਤੋ ਦੇਰ ਆਰ ਟੂ ਪਾਰਟਸ ਇਨ ਦੀ ਕੁਐਸਚਨ। ਫਸਟਲੀ ਸਾਡੇ ਕੋਲ ਹੈ ਜੋ ਤੁਹਾਡਾ ਜੋ ਵੀ ਸਟੇਟਮੈਂਟ ਗਿਵਨ ਹੈ, ਠੀਕ ਹੈ। ਲੇਟਰ ਔਨ ਦ ਇੰਸਟਰਕਸ਼ਨ, ਸੋ ਵਿਚ ਇਜ਼ ਦਿਸ ਅ ਪੋਜ਼ਿਟਿਵ ਔਰ ਨੈਗੇਟਿਵ ਡਿਵੈਲਪਮੈਂਟ। ਇਸ ਤਰੀਕੇ ਨਾਲ ਹੀ ਪੁੱਛੇਗਾ ਸਾਨੂੰ। ਉੱਪਰ ਇਹਨੇ ਸਟੇਟਮੈਂਟ ਕੀ ਦਿੱਤੀ ਹੈ, ਨਾਓ ਡੇਜ਼ ਮੋਰ ਪੀਪਲ ਆਰ ਚੂਜ਼ਿੰਗ ਟੂ ਸੋਸ਼ਲਾਈਜ਼ ਔਨਲਾਈਨ ਰਾਦਰ ਦੈਨ ਫੇਸ ਟੂ ਫੇਸ। ਓਕੇ, ਸੋ ਇਹਦੇ ਵਿੱਚ ਅਸੀਂ ਕੀ ਦੇਖਦੇ ਹਾਂ ਕਿ ਉਹ ਕਹਿ ਰਿਹਾ ਕਿ ਜ਼ਿਆਦਾ ਤੋਂ ਜ਼ਿਆਦਾ ਪੀਪਲ ਜਿਹੜੇ ਨੇ ਸੋਸ਼ਲਾਈਜ਼ ਹੋਣਾ ਪਸੰਦ ਕਰਦੇ। ਸੋਸ਼ਲਾਈਜ਼ ਮੀਨਸ ਟੂ ਮੀਟ ਅਦਰ ਪੀਪਲ। ਸੋਸ਼ਲਾਈਜ਼ ਹੋਣਾ ਪਸੰਦ ਕਰਦੇ ਆ ਔਨਲਾਈਨ, ਠੀਕ ਹੈ, ਔਨ ਦ ਇੰਟਰਨੈਟ। ਲਾਈਕ ਟੂਡੇਜ਼ ਇਨ ਦਿਸ ਪੈਂਡੇਮਿਕ situation we are just meeting online, so rather than face to face they are avoiding to meet face to face. So is it a positive or negative development? तो इस तरीके ਨਾਲ ਸਾਡੇ ਕੋਲੇ instructions ਆ ਜਾਂਦੇ ਨੇ। ਸੋ ਅਸੀਂ ਅਗਰ ਸਟਰਕਚਰ ਦੇਖੀਏ ਉਹ 'ਚ, ਸੋ ਇਹਨੇ ਕਿਹਾ ਸਾਨੂੰ is it a positive or negative development? what is the meaning of this or? ਇਹਦਾ ਮਤਲਬ ਹੁੰਦਾ ਜਾਂ ਦਾ ਮਤਲਬ ਜਾਂ ਤਾਂ ਇਹ ਪੋਜ਼ਿਟਿਵ ਡਿਵੈਲਪਮੈਂਟ ਹੀ ਹੋਏਗੀ ਜਾਂ ਨੈਗੇਟਿਵ। ਸਿਮਿਲਰਲੀ ਹੇਅਰ ਯੂ ਰਾਈਟ ਯੂਅਰ ਥੀਸਿਸ ਸਟੇਟਮੈਂਟ ਐਜ਼ ਵੀ ਨੋ। ਤੁਸੀਂ ਆਪਣਾ ਥੀਸਿਸ ਇੱਥੇ ਲਿਖਦੇ ਹੋ, ਇਸ ਜਗ੍ਹਾ 'ਤੇ ਲਿਖਦੇ ਹੋ। ਤਾਂ ਆਪਣੇ ਥੀਸਿਸ ਨੂੰ ਤੁਸੀਂ ਜਾਂ ਤਾਂ ਪੋਜ਼ਿਟਿਵ ਰੱਖਣਾ ਜਾਂ ਫਿਰ ਨੈਗੇਟਿਵ ਰੱਖਣਾ। ਇੱਕ ਵਾਰ ਹੀ ਸੋਚ ਲਓ ਕਿ ਔਨ ਵਿਚ ਸਾਈਡ ਯੂ ਆਰ, ਠੀਕ ਹੈ, ਕਿਹੜੀ ਸਾਈਡ 'ਤੇ ਤੁਸੀਂ ਹੈਗੇ ਹੋ ਔਰ ਉਸੇ ਸਾਈਡ ਨੂੰ ਪੂਰੇ ਐਸੇ 'ਚ ਚਲਾਉਣਾ ਹੈ। ਤੋ ਅਸੀਂ ਸਿਮਿਲਰਲੀ ਇੱਥੇ ਬਣਾ ਸਕਦੇ ਬੋਡੀ ਪੈਰਾਗ੍ਰਾਫਸ, ਬੋਡੀ ਪੈਰਾਗ੍ਰਾਫ 1, ਬੋਡੀ ਪੈਰਾਗ੍ਰਾਫ 2, ਦੈਨ ਇਨ ਦੀ ਲਾਸਟ ਵੀ ਜਸਟ ਰਾਈਟ ਆਵਰ ਕਨਕਲੂਜਨ। ਤੋ ਇਹ ਸਾਡਾ ਕਨਕਲੂਜਨ ਹੋਏਗਾ, ਦਿਸ ਇਜ਼ ਯੋਰ ਬੋਡੀ ਪੈਰਾਗ੍ਰਾਫ 1 ਐਂਡ ਬੋਡੀ ਪੈਰਾਗ੍ਰਾਫ 2 ਸਿੰਪਲੀ। ਸੋ ਹੇਅਰ ਜੋ ਵੀ ਸਾਡੀ ਸਟੇਟਮੈਂਟ ਹੈ ਉਹਨੂੰ ਲੈ ਕੇ ਅਸੀਂ ਆਰਗੂਮੈਂਟਸ ਬਣਾਵਾਂਗੇ ਸਿਮਿਲਰਲੀ ਇਨ ਦਾ ਬੋਡੀ ਪੈਰਾਗ੍ਰਾਫ ਐਂਡ ਥੀਸਿਸ ਸਟੇਟਮੈਂਟ 'ਚ ਸਪੋਜ਼ ਕਰਕੇ ਚੱਲਦੇ ਹਾਂ। ਅਸੀਂ ਪੋਜ਼ਿਟਿਵ ਡਿਵੈਲਪਮੈਂਟ ਦੇ ਬਾਰੇ ਬੋਲਿਆ। ਤੋ ਹੇਅਰ ਅਗੇਨ ਇਨ ਦੀ ਬੋਡੀ ਪੈਰਾਗ੍ਰਾਫ 1 also we will write about the positive views. Here in the body paragraph 2 also we will write about the positive views. Here in the conclusion also we will write about the positive views, not about the negative view. ठीक है, क्यों नहीं लिखना नेगेटिव व्यू? बिकॉज असी एक साइड दे हो गया ना, fully we are just agree with that it is a positive development or it is अगर negative है तो delete या negative development। तो तुसी similarly ਤੁਸੀਂ 3 ਪੈਰਾਗ੍ਰਾਫ ਵੀ ਬਣਾ ਸਕਦੇ ਹੋ PP3, ਕੋਈ ਇਫੈਕਟ ਨਹੀਂ ਪੈਂਦਾ। ਇੱਥੇ ਤੁਸੀਂ ਕਨਫਿਊਜ਼ਨ ਲਿਖ ਸਕਦੇ ਹੋ। 3 ਬੋਡੀ ਪੈਰਾਗ੍ਰਾਫਸ ਤੁਹਾਡੇ ਵਿਊਜ਼ ਜਿਹੜੇ ਨੇ ਬਿਲਕੁਲ ਹੀ ਸੇਮ ਰਹਿਣਗੇ ਜੋ ਤੁਸੀਂ ਇੱਕ ਵਾਰ ਚੂਜ਼ ਕਰ ਲਿਆ। ਸਿਮਿਲਰ ਵਿਊਜ਼ ਯੂ ਵਿਲ ਬੀ ਹੈਵਿੰਗ, ਠੀਕ ਹੈ। ਕੋਈ ਵੀ ਨੈਗੇਟਿਵ ਵਿਊ ਇਹਦੇ ਵਿੱਚ ਅਸੀਂ ਨਹੀਂ ਦਿੰਦੇ ਬੱਚੇ, ਠੀਕ ਹੈ। ਤਾਂ ਇਸੇ ਤਰੀਕੇ ਨਾਲ ਸਟਰਕਚਰ ਫੋਲੋ ਕਰਾਂਗੇ। ਕਿਉਂ ਨਹੀਂ ਦਿੰਦੇ? ਬਿਕੋਜ਼ ਆਫ ਸਮ ਰੀਜ਼ਨਸ ਵੀ ਹੈਵ ਟੂ ਫੁਲਫਿਲ। ਦੇਖੋ ਅਸੀਂ ਆਪਣਾ ਆਰਗੂਮੈਂਟ ਨਹੀਂ ਦੇਣਾ ਉਹਨੂੰ, ਅਸੀਂ ਸਾਡਾ ਬੇਸਿਕ ਜਿਹੜਾ ਉਹ ਹੈ ਫੰਡਾਮੈਂਟਲ ਜਿਹੜੀ ਸਾਡੀ ਸਿਚੁਏਸ਼ਨ ਹੈ, ਵਾਈ ਟੂ ਰਾਈਟ ਦਿਸ ਐਸੇ, ਆਵਰ ਕੰਸਰਨ ਇਜ਼ ਟੂ ਸ਼ੋ ਆਵਰ ਇੰਗਲਿਸ਼ ਓਨਲੀ, ਨੋਟ ਦਾ we have to just implement our arguments in the society, ਠੀਕ ਹੈ, in reality। ਤਾਂ ਅਸੀਂ ਆਪਣੇ ਆਰਗੂਮੈਂਟ ਨੂੰ ਰਿਐਲਿਟੀ 'ਚ ਜਾ ਕੇ ਕਿਤੇ ਉਹ ਤਾਂ ਨਹੀਂ ਕਰਨਾ, ਠੀਕ ਹੈ, ਕਿਤੇ ਇੰਪਲੀਮੈਂਟ ਨਹੀਂ ਕਰਵਾਉਣਾ ਹੈ। ਤਾਂ ਅਸੀਂ ਤਾਂ ਸਿਰਫ ਆਪਣੀ ਇੰਗਲਿਸ਼ ਦੇ ਲਈ ਇਹ ਐਸੇ ਲਿਖ ਰਹੇ ਹਾਂ। ਸੋ ਸਿੰਪਲੀ ਵੀ ਵਿਲ ਫੋਲੋ ਐਨ ਈਜ਼ੀ ਐਂਡ ਮੋਸਟ ਸਕੋਰਿੰਗ ਅਪਰੋਚ, ਠੀਕ ਹੈ। ਇਹੀ ਸਾਡਾ ਮੇਨ ਜਿਹੜਾ ਹੈਗਾ ਉਹ ਹੋਣਾ ਚਾਹੀਦਾ। तो आज थोड़ा कैमरा हिल रहा है तो you have to manage this because this is very first time I'm making this kind of video, I'm shooting this kind of video, so थोड़ा manage करना पड़ेगा बच्चे, ठीक है। So let's move on to the very first paragraph, that is your introduction paragraph.
Yes, we have some points here to discuss about, and ਅਸੀਂ ਇੱਕ ਹੋਰ ਚੀਜ਼ ਸਿੱਖਣੀ ਹੈ about the very first introduction paragraph. As we always discuss ਕਿ ਸਾਡੇ ਕੋਲ ਕੁਝ keywords ਹੁੰਦੇ ਨੇ. So here our first statement is saying that for more people are choosing to socialize. So our concern is to people are socializing with each other. ਹੁਣ ਦੋ ਤਰੀਕੇ ਦੱਸੇ ਉਹਨੇ socialize ਹੋਣ ਦੇ, ਇੱਕ ਹੈ face to face, ਦੂਸਰਾ ਹੈ online. So here people are choosing, people are moving towards the online mode. ठीक है. ਹੁਣ similarly ਬੱਚੇ I want to tell you one thing ਕਿ ਜਿਹੜਾ ਪੋਜ਼ਿਟਿਵ ਔਰ ਨੈਗੇਟਿਵ ਡਿਵੈਲਪਮੈਂਟ ਵਾਲਾ ਟੌਪਿਕ ਹੈ ਐਂਡ ਯੂ ਆਰ ਐਗਰੀ ਐਂਡ ਡਿਸਐਗਰੀ ਟੌਪਿਕ, ਡੂ ਯੂ ਐਗਰੀ ਐਂਡ ਡਿਸਐਗਰੀ, ਉਹ ਬਿਲਕੁਲ ਸੇਮ ਵਰਕ ਕਰਦੇ ਨੇ. ਉਹਨਾਂ ਦਾ ਜਿਹੜਾ ਸਟਰਕਚਰ ਹੈ ਦੈਟ ਰਿਮੇਨ ਸੇਮ and also their question is also same. ठीक है. अगर मैं इत्थे इस लाइन ਨੂੰ ਕੱਟ ਕੇ is it a positive or negative development ਨੂੰ ਕੱਟ ਕੇ ਅਗਰ ਇੱਥੇ ਲਿਖ ਦੇਵਾਂ do you agree or disagree, ਔਰ ਨੀਚੇ ਸੇਮ ਐਸੇ ਇੱਦਾਂ ਦਾ ਹੀ ਸੈਂਪਲ ਐਸੇ ਲਿਖਦਾ ਜਿੱਦਾਂ ਦਾ ਅਸੀਂ ਅੱਜ ਲਿਖਣ ਜਾ ਰਹੇ ਹਾਂ, ਤਾਂ ਸਿਮਿਲਰਲੀ ਇਟ ਵਿਲ ਨਾਟ ਬੀ ਰੋਂਗ. ਠੀਕ ਹੈ. ਸੇਮ ਹੀ ਰਹੇਗਾ ਐਜ਼ ਇਟ ਇਜ਼ ਰਹੇਗਾ. ਠੀਕ ਹੈ. ਸੋ ਦ ਵੈਰੀ ਫਸਟ ਪੈਰਾਗ੍ਰਾਫ ਅਸੀਂ ਹੁਣ ਦੇਖਦੇ ਹਾਂ. ਸਾਡੇ ਕੁਝ ਕੀਵਰਡਸ ਨੇ ਕਿ ਲੋਕ ਕੀ ਹੋ ਰਹੇ ਨੇ, ਆਨਲਾਈਨ ਮੋਡ 'ਤੇ ਟ੍ਰਾਂਸਫਰ ਹੋ ਰਹੇ ਨੇ ਇੰਸਟੈਡ ਆਫ ਯੂਅਰ ਫੇਸ ਟੂ ਫੇਸ, ਫॉर ਵਿਚ ਪਰਪਸ ਟੂ ਸੋਸ਼ਲਾਈਜ਼ ਵਿਦ ਈਚ ਅਦਰ. ਸੋਸ਼ਲਾਈਜ਼ ਹੋਣਾ ਕੀ ਹੁੰਦਾ, ਅਸੀਂ ਚਲੋ ਨੀਚੇ ਦੇਖਦੇ ਹਾਂ. ਅਸੀਂ ਇਸੇ ਚੀਜ਼ ਨੂੰ ਅਸੀਂ ਕਰਦੇ ਹਾਂ ਪੈਰਾਫਰੇਜ਼. An increasing number of people meet and talk to their friends. तो ਇਹਨੂੰ ਹੀ ਬੋਲਦੇ ਆਪਾਂ ਸੋਸ਼ਲਾਈਜ਼ ਨੂੰ ਕਿੱਦਾਂ ਰੀਫਰੇਜ਼ ਕੀਤਾ ਸੀ, ਮੀਟ ਐਂਡ ਟਾਕ ਟੂ ਦੇਅਰ ਫਰੈਂਡਸ. ਸੋ ਇਸੇ ਚੀਜ਼ ਨੂੰ, ਇਸੇ ਸਟੈਪ ਨੂੰ ਅਸੀਂ ਕੀ ਬੋਲਦੇ ਹਾਂ, ਸੋਸ਼ਲਾਈਜ਼ ਹੋਣਾ. ਠੀਕ ਹੈ. तो increasing number of people, nowadays more people, तो increasing number of people या फिर more people ਇੱਕੋ ਹੀ ਗੱਲ ਹੈ. increasing number of people meet and talk with their friends online. So this is the main concern we have to discuss here. Instead of in person, तो face to face ਨੂੰ ਅਸੀਂ ਕਿਸ ਤਰੀਕੇ ਨਾਲ ਮੋਲਡ ਕੀਤਾ, in person ਦੀ ਤਰ੍ਹਾਂ. ਠੀਕ ਹੈ. तो now here ਇੱਕ ਇੰਪੋਰਟੈਂਟ ਗੱਲ ਹੈ, ਇੱਕੋ ਹੀ ਫਰਕ ਹੈ ਇਹਦੇ 'ਚ ਔਰ ਆਪਣਾ ਐਗਰੀ ਔਰ ਡਿਸਐਗਰੀ ਵਾਲੇ ਐਸੇ 'ਚ. ਉੱਥੇ ਅਸੀਂ ਸਟਾਰਟ ਕਰਦੇ ਹਾਂ. ਅਗਰ ਸਾਨੂੰ ਇੱਥੇ ਕੁਐਸਚਨ ਦੇ ਵਿੱਚ, ਇਸ ਸੈਕਿੰਡ ਪਾਰਟ ਆਫ ਦਾ ਕੁਐਸਚਨ ਦੇ ਵਿੱਚ ਅਗਰ ਸਾਨੂੰ ਯੂ ਗਿਵਨ ਹੈ ਨਾ, ਡੂ ਯੂ ਥਿੰਕ ਦੈਟ, ਦੈਨ ਵੀ ਸਟਾਰਟ ਆਵਰ ਥੀਸਿਸ ਸਟੇਟਮੈਂਟ ਵਿਦ ਆਈ ਥਿੰਕ ਦੈਟ ਔਰ ਇਨ ਮਾਈ ਵਿਊ. ਹੇਅਰ ਇਹਨੇ ਸਾਨੂੰ ਡਾਇਰੈਕਟਲੀ ਪੁੱਛ ਲਿਆ ਇਜ਼ ਦਿਸ ਅ ਪੋਜ਼ਿਟਿਵ ਔਰ ਨੈਗੇਟਿਵ ਡਿਵੈਲਪਮੈਂਟ. ਹੇਅਰ ਵੀ ਵਿਲ ਰਾਈਟ, here we are just indirectly saying that it is a negative development. So ਸਾਡਾ thesis statement ਪੜ੍ਹ ਕੇ ਹੀ ਰੀਡਰ ਨੂੰ ਪਤਾ ਲੱਗ ਜਾਏਗਾ ਕਿ ਅਸੀਂ ਨੈਗੇਟਿਵਲੀ ਬੋਲ ਰਹੇ ਹਾਂ ਕਿ ਨੈਗੇਟਿਵ ਡਿਵੈਲਪਮੈਂਟ ਹੈ, because we are saying that which can lead to isolation, ਇਹਦੇ ਨਾਲ isolation ਹੋਏਗੀ, potentially which is potentially harmful, which will create potentially harmful situations and problems later in life. ਠੀਕ ਹੈ. ਤਾਂ ਅਸੀਂ ਤਿੰਨ ਚੀਜ਼ਾਂ ਬੋਲੀਆਂ ਨੇ. ਇਹ ਇੱਕ ਤਾਂ ਆਈਸੋਲੇਸ਼ਨ ਦਾ ਮਤਲਬ ਹੈ ਇਕੱਲਾਪਣ, ਏਲੀਏਨੇਸ਼ਨ ਹੋ ਜਾਏਗਾ. ਠੀਕ ਹੈ. ਔਰ ਵਿਚ ਇਜ਼ ਨਾਟ ਸੋ ਗੁੱਡ ਫॉर ਹੈਲਥ. ਐਂਡ ਪੋਟੈਂਸ਼ਲੀ ਹਾਰਮਫੁਲ ਹੈ ਇਹ. ਠੀਕ ਹੈ. ਹਾਰਮਫੁਲ ਸਿਚੁਏਸ਼ਨਸ ਨੂੰ ਕ੍ਰੀਏਟ ਕਰੇਗਾ, ਪੋਟੈਂਸ਼ਲੀ ਹਾਰਮਫੁਲ ਸਿਚੁਏਸ਼ਨਸ ਕ੍ਰੀਏਟ ਹੋਣਗੀਆਂ ਇਹਦੇ ਨਾਲ. ਐਂਡ ਦ ਨੈਕਸਟ ਪ੍ਰੋਬਲਮ ਇਜ਼ ਦੈਟ ਇਟ ਵਿਲ ਕ੍ਰੀਏਟ ਪ੍ਰੋਬਲਮ ਫॉर ਦ ਫਿਊਚਰ ਲਾਈਫ ਆਫ ਦ ਪਰਸਨ ਆਲਸੋ. ਸੋ ਦਿਸ ਵਿਲ ਬਿਕਮ ਯੂਰ ਥੀਸਿਸ ਸਟੇਟਮੈਂਟ. तो इस तरीके नाल नहीं सोचना कि थीसिस स्टेटमेंट आई हैव टू राइट दैट इट इज़ अ पॉजिटिव डेवलपमेंट, सो आई विल डिस्कस इन अपकमिंग पैराग्राफ. बच्चे वो वाला थीसिस स्टेटमेंट का जमाना बिल्कुल चला गया, बिकॉज एग्जामिनर नोज दैट यू हैव क्रैम्ड दैट सेंटेंस. तुसी रट्टा लगा लिया सेंटेंस का, हमेशा ही वो लिख देंगे हो. यू हैव टू मोल्ड योर थीसिस स्टेटमेंट लाइक दिस. ठीक है. इस तरीके ਨਾਲ अपना थीसिस स्टेटमेंट लिखना ताकि ਤੁਹਾਡਾ ਅੱਗੇ ਲਿੰਕ ਬਣੇ. ਜਦੋਂ ਤੁਸੀਂ ਪੈਰਾਗ੍ਰਾਫ 'ਚ ਆਈਸੋਲੇਸ਼ਨ ਦੇ ਬਾਰੇ ਲਿਖੋਗੇ, ਦੈਨ ਦਿਸ ਵਿਲ ਕ੍ਰੀਏਟ ਅ ਕੋਹੈਰੈਂਸ देयर. जब तुसी हार्मफुल सिचुएशंस ਦੇ ਬਾਰੇ ਨੀਚੇ ਪੈਰਾਗ੍ਰਾਫ 'ਚ ਲਿਖੋਗੇ, ਇਟ ਵਿਲ ਕ੍ਰੀਏਟ ਸਮ ਲਿੰਕ ਦੇयर. ਜਦ ਤੁਸੀਂ ਪ੍ਰੋਬਲਮਸ ਲੇਟਰ ਇਨ ਲਾਈਫ ਦੇ ਬਾਰੇ, ਫਿਊਚਰ ਲਾਈਫ ਦੀਆਂ ਪ੍ਰੋਬਲਮਸ ਬਾਰੇ ਨੀਚੇ ਲਿਖੋਗੇ ਪੈਰਾਗ੍ਰਾਫਸ ਦੇ ਅੰਦਰ, ਬੋਡੀ ਪੈਰਾਗ੍ਰਾਫਸ ਦੇ ਅੰਦਰ, ਤਾਂ ਇਟ ਵਿਲ ਕ੍ਰੀਏਟ ਅ ਲਿੰਕ ਹੀ ਤਾਂ ਸਾਨੂੰ ਚਾਹੀਦਾ. ਸਾਨੂੰ ਕੀ ਚਾਹੀਦਾ ਹੁੰਦਾ, ਟਾਸਕ ਰਿਸਪੌਂਸ, ਲੈਕਸੀਕਲ ਰਿਸੋਰਸਿਸ, ਗ੍ਰਾਮੈਟੀਕਲ ਰੇਂਜ ਐਕੂਰੇਸੀ ਐਂਡ ਯੂਅਰ ਕੋਹੈਰੈਂਸ ਐਂਡ ਕੋਹੈਰੈਂਸ ਕਦੋਂ ਮਿਲੇਗਾ, ਜਦ ਤੁਸੀਂ ਲਿੰਕ ਕ੍ਰੀਏਟ ਕਰੋਗੇ. ਠੀਕ ਹੈ. ਇਹ ਚਾਰੋਂ ਫੈਕਟਰ ਸਾਨੂੰ ਚਾਹੀਦੇ ਹੀ ਚਾਹੀਦੇ ਨੇ. ਠੀਕ ਹੈ. ਇੱਕ ਵੀਡੀਓ ਹੋਰ ਪਿਆ ਤੁਸੀਂ ਇਸੇ ਚੈਨਲ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਵਿਚ ਇਜ਼ ਮੇਡ ਔਨ ਦੀਜ਼ 4 ਪੈਰਾਮੀਟਰਸ. ਠੀਕ ਹੈ. ਤੋ ਆਪਾਂ ਚੱਲਦੇ ਹਾਂ ਹੁਣ ਨੈਕਸਟ ਬੋਡੀ ਪੈਰਾਗ੍ਰਾਫ 1 ਦੇ ਉੱਤੇ.
हाँ जी, ਅਸੀਂ ਪਹੁੰਚ ਗਏ ਆਪਣੇ ਬੋਡੀ ਪੈਰਾਗ੍ਰਾਫ 1 ਤੇ। ਹੁਣ ਬੜੇ ਧਿਆਨ ਨਾਲ ਤੁਸੀਂ ਦੇਖਣਾ ਕਿ ਕਿਸ ਤਰੀਕੇ ਨਾਲ ਅਸੀਂ ਆਪਣਾ ਆਰਗੂਮੈਂਟ ਦਿੱਤਾ ਹੈ ਔਰ ਉਸ ਆਰਗੂਮੈਂਟ ਦੀ ਆਪਾਂ ਸਪੋਰਟ ਕੀਤੀ ਹੈ ਔਰ ਚਾਰੋਂ ਪੈਰਾਮੀਟਰਸ ਨੂੰ ਟਾਸਕ ਰਿਸਪੌਂਸ, ਗ੍ਰਾਮੈਟੀਕਲ ਰੇਂਜ, ਐਕੂਰੇਸੀ, ਲੈਕਸੀਕਲ ਰਿਸੋਰਸਿਸ ਐਂਡ ਯਰ ਕੋਹੈਰੈਂਸ ਐਂਡ ਕੋਹੈਸ਼ਨ ਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਫੋਲੋ ਕੀਤਾ ਹੈ। ਠੀਕ ਹੈ, ਸੋ ਅਸੀਂ ਇੱਥੇ ਪਹਿਲਾਂ ਸਟਾਰਟਿੰਗ 'ਚ ਲਿਖਿਆ ਦ ਗ੍ਰੇਵੈਸਟ ਪ੍ਰੋਬਲਮ ਦੈਟ ਕੈਨ ਅਰਾਈਜ਼ from people socializing online is that। ਹੁਣ ਬੱਚੇ ਆਪਾਂ ਦੇਣੀਆਂ ਨੇ ਪ੍ਰੋਬਲਮਸ। ਕਿਉਂ ਦੇਣੀ ਹੈ ਪ੍ਰੋਬਲਮਸ? ਬਿਕੋਜ਼ ਵੀ ਆਰ डिसएग्री विद द व्यू दैट कि अगर लोग अपना ऑनलाइन टाइम स्पेंड करते हैं दैट इज़ अ नेगेटिव डेवलपमेंट। असी उस चीज़ ਨੂੰ ਲੈ ਕੇ ਚੱਲ ਰਹੇ ਹਾਂ। सो आवर वेरी फर्स्ट सेंटेंस ऑफ द टॉपिक की करता सानू उपर जोड़दा है। ठीक है, तो साडा जो भी थीसिस स्टेटमेंट सी ਉਹਦੇ ਬਾਰੇ ਦੇ ਵਿੱਚ ਹੀ ਗੱਲ ਕਰੇਗਾ। ਅਸੀਂ ਬੋਲ ਰਹੇ ਕਿ ਦਿਸ ਇਜ਼ ਅ ਨੈਗੇਟਿਵ ਡਿਵੈਲਪਮੈਂਟ। ਸੋ ਇਹਨੂੰ ਉਹਦੇ ਨਾਲ ਜੋੜਨ ਲਈ ਅਸੀਂ ਕੀ ਬੋਲ ਰਹੇ ਦ ਗ੍ਰੇਵੈਸਟ ਦਾ ਮਤਲਬ ਹੁੰਦਾ ਬਹੁਤ ਸੀਰੀਅਸ ਕੰਸਰਨ। ਦ ਗ੍ਰੇਵੈਸਟ ਪ੍ਰੋਬਲਮ ਦੈਟ ਕੈਨ ਅਰਾਈਜ਼। ਕਿਉਂ ਅਰਾਈਜ਼ ਹੋ ਰਹੀ ਹੈ? ਇਸ ਚੀਜ਼ ਨੂੰ ਅਸੀਂ ਦੁਬਾਰਾ ਰੀਫਰੇਜ਼ ਕਰਕੇ ਲਿਖਿਆ ਕਿ ਮੈਟਰ ਚੱਲ ਕੀ ਰਿਹਾ, ਪੀਪਲ ਸੋਸ਼ਲਾਈਜ਼ਿੰਗ ਔਨਲਾਈਨ। तो people socializing online is our rephrasing of the given information which is given in the question. So it can lead to, ਇੱਥੇ ਸਾਡਾ argument start ਹੋ ਜਾਂਦਾ, it can lead to isolation. This is our major concern. तो ਇੱਥੇ ਸਾਨੂੰ ਬੱਚੇ ਇਹ ਕੀ ਕਰ ਰਹੇ ਆ, ਆਈਸੋਲੇਸ਼ਨ ਅਸੀਂ ਸਟੇਟਮੈਂਟਸ ਵੀ ਆਪਣੇ ਲਿਖ ਚੁੱਕੇ ਹਾਂ, तो ਇੱਥੇ ਵੀ ਲਿਖ ਦਾਂਗੇ ਇਟ ਮੀਨਸ ਵੀ ਆਰ ਕਨੈਕਟਡ ਵਿਦ ਦ ਥੀਸਿਸ ਸਟੇਟਮੈਂਟ। ठीक है, तो आइसोलेशन ने सानू उपर कनैक्ट करता। हुण इनू असी करना प्रॉपर तरीके नाल इलैबोरेट सो दैट आवर रीडर गेट टू नो दैट दिस आइसोलेशन इज ट्रूली a figure, a truly concern, truly a reason for that we can say that this is a problematic issue or socializing online with other people instead of in person। ठीक है, तो फेस टू फेस तो इलावा जे ਅਸੀਂ ਕਨਵਰਸੇਸ਼ਨ ਆਪਣੀ ਆਨਲਾਈਨ ਕਰਦੇ ਹਾਂ दैट इज़ अ नेगेटिव डेवलपमेंट। ਉਹ ਇੱਥੋਂ ਹੀ ਪਤਾ ਲੱਗੇਗਾ। ਹੁਣ ਆਈਸੋਲੇਸ਼ਨ ਨੂੰ ਕਿਸ ਤਰੀਕੇ ਨਾਲ ਅਸੀਂ ਉੱਪਰ ਆਪਣੇ ਕੰਸਰਨ ਨਾਲ ਜੋੜਾਂਗੇ ਕਿ दैट इज़ अ नेगेटिव डेवलपमेंट, ਉਹ ਅਸੀਂ ਦੇਖਦੇ ਹਾਂ। ਅਸੀਂ ਇੱਥੇ ਲਿਖਿਆ ਬਿਫੋਰ ਦ ਇੰਟਰਨੈਟ। ਅਸੀਂ ਇੱਕ ਐਗਜ਼ਾਮਪਲ ਲੈ ਲਈ, ਦਿਸ ਇਜ਼ ਐਨ ਐਗਜ਼ਾਮਪਲ। ਠੀਕ ਹੈ, ਇਹਨੂੰ ਆਪਾਂ ਐਗਜ਼ਾਮਪਲ ਲਿਖ ਸਕਦੇ ਹਾਂ, ਦਿਸ ਇਜ਼ ਐਨ ਐਗਜ਼ਾਮਪਲ। ਠੀਕ ਹੈ, तो ਬਿਫੋਰ ਦ ਇੰਟਰਨੈਟ, ਜੋ ਇੰਟਰਨੈਟ ਨਹੀਂ ਹੁੰਦਾ ਸੀ, ਪੀਪਲ ਵੁੱਡ frequently go out to meet friends. So here would is not the way we use it in the future tense. Would ਇੱਥੇ past ਲਈ use ਹੋਇਆ ਹੈ, ਜਦੋਂ ਲੋਕ ਕਰਦੇ ਹੁੰਦੇ ਸੀਗੇ। ਠੀਕ ਹੈ, so people would frequently ਮਤਲਬ ਜਲਦੀ ਹੀ ਮਿਲ ਲੈਂਦੇ ਸੀ। ਠੀਕ ਹੈ, frequently लाइक 2 दिन बाद, 1 दिन बाद, है ना, और 1 दिन 2 बार। तो frequently go out, बाहर चले जाते सी, go out to meet friends, for example in cafes, bars and restaurants। ਹੁਣ ਵੇਅਰ ਐਜ਼ ਮੈਂ ਤੁਹਾਨੂੰ ਬਹੁਤ ਵਾਰ ਦੱਸਿਆ, ਜਦੋਂ ਵੀ ਵੇਅਰ ਐਜ਼ ਜਾਂ ਹਾਊਐਵਰ ਲਿਖਦੇ ਹੋ ਤੁਸੀਂ, ਉਹਦਾ ਹਮੇਸ਼ਾ ਮਤਲਬ ਹੁੰਦਾ ਹੈ ਕਿ ਯੂ ਆਰ ਗੋਇੰਗ ਟੂ ਰਾਈਟ ਐਨ ਓਪੋਜ਼ਿਟ ਸੈਂਟੈਂਸ, ਪਿਛਲੇ ਵਿਊ ਨਾਲ ਡਿਫਰੈਂਟ। ਹੁਣ ਪਿਛਲੇ ਵਿਊ 'ਚ ਅਸੀਂ ਕੀ ਕੀਤਾ, ਪਾਸਟ ਦੀ ਗੱਲ ਕੀਤੀ ਕਿ ਉਦੋਂ ਲੋਕ ਕੀ ਕਰਦੇ ਹੁੰਦੇ ਸੀ, ਇੰਟਰਨੈਟ ਆਉਣ ਤੋਂ ਪਹਿਲਾਂ ਲੋਕ ਜਲਦੀ ਹੀ ਇੱਕ ਦੂਸਰੇ ਨੂੰ ਮਿਲ ਲੈਂਦੇ ਸੀਗੇ ਕੈਫੇਜ਼ ਦੇ ਵਿੱਚ, ਬਾਰ 'ਚ, ਰੈਸਟੋਰੈਂਟਸ 'ਚ। ਵੇਅਰ ਐਜ਼ ਹੁਣ ਕੀ ਹੋ ਗਿਆ, ਵੇਅਰ ਐਜ਼ ਨਾਓ ਪੀਪਲ ਪ੍ਰੈਫਰ ਟੂ ਸਟੇ ਐਟ ਹੋਮ ਅਲੋਨ ਚੈਟਿੰਗ ਔਨਲਾਈਨ। ऑनलाइन ही ज़्यादा अपना टाइम स्पेंड करते हैं। ਉਹਦਾ ਰਿਜ਼ਲਟ ਕੀ ਹੁੰਦਾ, ਨਾਓ ਵੀ ਆਰ ਸਪੋਰਟਿੰਗ ਦਿਸ ਐਗਜ਼ਾਮਪਲ ਵਿਦ ਅ ਰਿਜ਼ਲਟ, ਜਿਹਦਾ ਰਿਜ਼ਲਟ ਦੇ ਵਿੱਚ ਕੀ ਹੁੰਦਾ, ਪੀਪਲ ਆਰ ਸਟਾਰਟਿੰਗ ਟੂ ਸਪੈਂਡ ਦ ਮੈਜੋਰਟੀ ਆਫ ਦੇਅਰ ਟਾਈਮ ਅਲੋਨ, ਜਿਹਦੇ ਕਰਕੇ ਉਹਨਾਂ ਨੂੰ ਜ਼ਿਆਦਾਤਰ ਟਾਈਮ ਆਪਣਾ ਇਕੱਲੇ ਹੀ ਬਿਤਾਉਣਾ ਪੈਂਦਾ ਐਟ ਹੋਮ, ਵਿਦਾਊਟ ਮੀਟਿੰਗ ਅਦਰਸ। ਸੋ ਆਈਸੋਲੇਸ਼ਨ, ਇਹਨੂੰ ਹੀ ਬੋਲ ਰਹੇ ਆਪਾਂ ਆਈਸੋਲੇਸ਼ਨ, ਕਿਉਂਕਿ ਦੂਸਰੇ ਨੂੰ ਮਿਲ ਨਹੀਂ ਰਹੇ ਤਾਂ ਆਈਸੋਲੇਟ ਹੋ ਰਹੇ ਨੇ, ਇਕੱਲੇ ਰਹਿ ਰਹੇ ਨੇ। ਆਈਸੋਲੇਸ਼ਨ ਆਫ ਦਿਸ ਕਾइंड, ਇਸ ਤਰੀਕੇ ਦੀ ਜੋ ਆਈਸੋਲੇਸ਼ਨ ਹੈ, ਇਜ਼ ਨॉट ਹੈਲਦੀ। ਤਾਂ ਇੱਥੇ ਸਾਨੂੰ ਪਤਾ ਲੱਗਦਾ ਹੈ ਕਿ ਇਹ ਸਾਡੀ ਨੈਗੇਟਿਵ ਡਿਵੈਲਪਮੈਂਟ ਹੈ, ਬਿਕੋਜ਼ ਇਟ ਇਜ਼ ਨॉट ਹੈਲਦੀ ਐਂਡ ਕੈਨ ਸਮਟਾਈਮਜ਼ ਲੀਡ ਟੂ, ਇਹਦਾ ਅੱਗੇ ਫਰਦਰ ਰਿਜ਼ਲਟ ਕੀ ਹੋ ਸਕਦਾ, डिप्रेशन हो सकता है, डिप्रेशन एंड अदर दिस काइंड ऑफ इशूज़। ठीक है, ये साड़ी सारी सपोर्ट्स हो गई हैं। और लास्ट वाला सेंटेंस सानू फिर तो अपने इंट्रोडक्टरी लाइन ਨਾਲ जोड़ रहा है कि इस करके ਅਸੀਂ बोल सकते हैं नेगेटिव डेवलपमेंट है, बिकॉज इट इज़ नॉट हेल्दी एंड कैन समटाइम्स लीड टू डिप्रेशन एंड अदर इशूज़ ऑल्सो। ठीक है, आई होप यू आर अंडरस्टैंडिंग द थिंग्स। अगेन मैं ਤੁਹਾਨੂੰ ਕਹਿ ਰਿਹਾ कि आई एम देयर इन द लाइव चैट with you people, you can ask your doubts in the live chat also, you can ask your doubts in the comments also, or my number also, so I will be answering those doubts। ठीक है, ओके, ਆਪਾਂ ਚੱਲਦੇ ਹਾਂ ਹੁਣ ਨੈਕਸਟ ਬੀਪੀ ਤੇ। देयर आर 3 BPs to be covered today। ठीक है,
हाँ जी, ਅਸੀਂ ਲਿਖ ਲਿਆ ਆਪਣਾ ਸੈਕੰਡ ਬੀਪੀ ਔਰ ਇਹਨੂੰ ਵੀ ਸਮਝਦੇ ਹਾਂ। तो firstly, in the first BP we have discussed about the factor that isolation is one of the negative factor that is saying that it is a negative development to meet people online rather than in person। तो ਅਸੀਂ second figure अपना अगर thesis statement ਤੁਹਾਨੂੰ ਯਾਦ ਹੈ ਅਸੀਂ ਲਿਖਿਆ ਸੀ in the thesis statement that can create harmful situations। ਹੁਣ ਉਹ harmful situations ਕਿਹੜੀਆਂ ਹੁੰਦੀਆਂ that we will be discussing in the BP2। Similarly, how to start the BP, तो ਉਹੀ ਤਰੀਕਾ ਹੋਣਾ ਚਾਹੀਦਾ ਕਿ ਉੱਪਰ ਵੀ ਸਾਨੂੰ ਜਿਹੜੀ ਚੀਜ਼ ਜੋੜੇ। ਠੀਕ ਹੈ, ਅਨਦਰ ਇਸ਼ੂ ਅਸੀਂ ਕਿਉਂ ਕਿਹਾ ਕਿਉਂਕਿ ਇੱਕ ਇਸ਼ੂ ਤਾਂ ਅਸੀਂ ਆਲਰੇਡੀ ਦੱਸ ਚੁੱਕੇ ਹਾਂ ਉਹਨੂੰ। ਅਨਦਰ ਇਸ਼ੂ ਇਜ਼ ਦੈਟ ਮੀਟਿੰਗ ਪੀਪਲ ਔਨਲਾਈਨ ਕੈਨ ਬੀ ਰਿਸਕੀ। तो मीटिंग पीपल ऑनलाइन की है, दिस इज री-पैराफ्रेजिंग और री-मैंशनिंग द मैटर विच इज़ गोइंग ऑन कि मीटिंग पीपल ऑनलाइन जोड़ा है वह की हो सकता है। साडा आर्गूमेंट की है इट कैन बी रिस्की, और इसकी या फिर इसकी पैराफ्रेज्ड वर्ड है फॉर द हार्मफुल सिचुएशंस विच वी हैव डिस्कस्ड विच वी हैव मैंशनड इन द थीसिस स्टेटमेंट। ठीक है, इन अदर वर्ड्स उदों लिखते हैं असीं जदों एग्जाम्पल देना होवे तो एग्जाम्पल असीं दे रहे हैं पीपल कैन अज्यूम। एग्जाम्पल दे के दस रहे से उस हार्मफुल सिचुएशन ते रीडर ਨੂੰ ਲੈ ਕੇ ਜਾ ਰਹੇ ਕਿ ਕਿੱਦਾਂ ਦੀ ਹਾਰਮਫੁਲ ਸਿਚੁਏਸ਼ਨ ਜੋ ਹੈ ਕ੍ਰੀਏਟ ਹੋ ਸਕਦੀ ਹੈ। ਬਟ ਇੱਥੇ ਅਸੀਂ ਥੋੜਾ ਸੈਂਟੈਂਸ ਕ੍ਰੀਏਟੀਵਿਟੀ ਤੇ ਤੁਸੀਂ ਧਿਆਨ ਨਾਲ ਦੇਖਣਾ, ਕੇਅਰਫੁਲੀ ਦੇਖੋ ਕਿ ਸੈਂਟੈਂਸ ਨੂੰ ਕਿਸ ਤਰੀਕੇ ਨਾਲ ਅਸੀਂ ਕੰਪਲੈਕਸ ਬਣਾ ਕੇ ਲਿਖਣਾ ਹੈ। ਠੀਕ ਹੈ, ਇਨ ਅਦਰ ਵਰਡਸ ਪੀਪਲ ਕੈਨ ਅਜ਼ਿਊਮ ਫੇਕ ਆਇਡੈਂਟੀਟੀਜ਼ ਆਨਲਾइन ਐਜ਼ ਵੈਲ ਐਜ਼ ਹਾਈਡ देयर ਟਰੂ ਕਰੈਕਟਰਿਸਟਿਕਸ। मतलब अपने ट्रू करैक्टरिस्टिक्स ਨੂੰ ਉਹ ਹਾਈਡ ਕਰ ਲੈਣਗੇ ਔਰ ਫੇਕ ਆਈਡੀਜ਼ ਬਣਾ ਦੇਣਗੇ। ਇਹਦੇ ਨਾਲ ਕੀ ਹੋਊਗਾ, ਉਸ ਚੀਜ਼ ਨੂੰ ਅਸੀਂ ਨੈਕਸਟ ਸੈਂਟੈਂਸ 'ਚ ਦੱਸਾਂਗੇ ਕਿ ਇਹਦੇ ਨਾਲ ਕੀ ਹੋ ਜਾਏਗਾ। ਸੋ ਦਿਸ ਬਟ ਬਿਕੋਜ਼ ਕਿਉਂ ਇੱਦਾਂ ਕਰਦੇ ਹਾਂ ਅਸੀਂ ਹਮੇਸ਼ਾ ਦੂਸਰੇ ਸੈਂਟੈਂਸ 'ਚ, ਕਿਉਂਕਿ ਅਸੀਂ ਇੱਕ ਕੋਹੈਜ਼ਨ ਡਿਵੈਲਪ ਕਰਨੀ ਹੈ, ਇੱਕ ਲਿੰਕ ਡਿਵੈਲਪ ਕਰਨਾ ਹੈ। ਠੀਕ ਹੈ, ਸੋ ਦਿਸ ਪਾਰਟੀਕੂਲਰਲੀ ਕੰਸਰਨਿੰਗ ਫॉर ਟੀਨੇਜਰਸ। तो ਅਸੀਂ ਕੀ ਕਹਿ ਰਹੇ ਹਾਂ ਕਿ ਇਹ ਟੀਨੇਜਰਸ ਲਈ ਕੰਸਰਨਿੰਗ ਹੈ। ਕੰਸਰਨਿੰਗ ਇਸ਼ੂ ਮੀਨਸ which is problematic for the teenagers especially। ठीक है, तो teenagers ਲਈ ਇਹ problematic चीज़ है। तो who are impressionable, तो who are impressionable मतलब ਜਿਹਦੇ ਉੱਤੇ ਬਹੁਤ ਈਜ਼ੀਲੀ ਕੋਈ ਇੰਪਰੈਸ਼ਨ ਪੈ ਸਕਦਾ ਹੈ। ਠੀਕ ਹੈ, तो ਉਹ ਜਲਦੀ ਇੰਪਰੈਸ ਹੋ ਜਾਣਗੇ ਜਾਂ ਜਲਦੀ ਉਹਨਾਂ ਦੇ ਉੱਤੇ ਕੋਈ ਵੀ ਇਫੈਕਟ ਪੈ ਸਕਦਾ ਹੈ। ਠੀਕ ਹੈ, ਬਿਕੋਜ਼ ਜਲਦੀ ਉਹ ਮਿਸਲੀਡ ਕੋਈ ਵੀ ਉਹਨਾਂ ਨੂੰ ਕਰ ਸਕਦਾ ਹੈ। ਠੀਕ ਹੈ, तो they are impressionable and can easily be led to। ਹੁਣ ਦੇਖੋ ਬੇਟਾ ਸੈਂਟੈਂਸ ਕੰਪਲੈਕਸਿਟੀ ਦੀ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਅਸੀਂ ਯੂਜਲੀ ਬੋਲਦੇ ਹਾਂ ਦਿਸ ਕੈਨ ਲੀਡ ਟੂ, ਬਟ ਹੁਣ ਅਸੀਂ ਟੀਨੇਜਰਸ ਦੀ ਗੱਲ ਕਰ ਰਹੇ ਹਾਂ ਇਨ ਦ ਪੈਸਿਵ ਵੌਇਸ। ਟੀਨੇਜਰਸ ਕੈਨ ਬੀ ਲੈਡ ਹੈ ਨਾ, तो ਅਸੀਂ ਬੋਲ ਰਹੇ ਟੀਨੇਜਰਸ ਕੈਨ ਈਜ਼ਲੀ ਬੀ ਲੈਡ, ਦਿਸ ਇਜ਼ ਦ ਥਰਡ ਫॉर्म। teenagers can easily be led into dangerous situations। furthermore as this interaction is online, तो result ਇਹਦਾ ਕੀ ਬਣਦਾ ਕਿ as this interaction is online, तो interaction मतलब ਹੁੰਦਾ ਆਪਸ 'ਚ ਮਿਲਣਾ, interaction is online, parents have no way of monitoring। ਅਸੀਂ ਹਮੇਸ਼ਾ ਨੈਗੇਟਿਵ ਗੱਲ ਹੀ ਕਰਦੇ ਜਾਣਾ, ਅਗਲੇ ਸੈਂਟੈਂਸ ਹੋਰ ਨੈਗੇਟਿਵ ਹੋ ਗਿਆ। ਅਸੀਂ ਕਿਹਾ ਕਿ ਪੇਰੈਂਟਸ ਕੋਲ ਵੀ ਕੋਈ ਮੋਨੀਟਰ ਕਰਨ ਦਾ ਉਹਨਾਂ ਨੂੰ ਬੱਚਿਆਂ ਨੂੰ ਕੋਈ ਤਰੀਕਾ ਨਹੀਂ ਹੈ, ਕਿਉਂਕਿ ਆਨਲਾਈਨ ਕਰ ਰਹੇ ਨੇ। ਅਗਰ ਮਿਲਦੇ ਆਪਸ 'ਚ ਇਨ ਪਰਸਨ ਹੁੰਦੇ ਤਾਂ ਪੇਰੈਂਟਸ ਜਾ ਕੇ ਮਿਲ ਸਕਦੇ ਸੀ ਉਹਨਾਂ ਨੂੰ, ਅਗਰ ਉਹ ਕੋਈ ਫਰਾਡ ਹੋ ਰਿਹਾ ਉਹਨਾਂ ਨਾਲ। ਸੋ ਹੇਅਰ ਇਟ ਇਜ਼ ਦ ਆਨਲਾਈਨ ਵੇ ਆਫ ਕਨਵਰਸੇਸ਼ਨ ਆਫ ਇੰਟਰੈਕਸ਼ਨ, ਸੋ ਪੇਰੈਂਟਸ ਹੈਵ ਨੋ ਵੇ ਟੂ ਮੋਨੀਟਰ ਦੈਮ। ਮੋਨੀਟਰ ਕਰਨਾ ਹੁੰਦਾ ਕਿਸੇ ਦੀ ਉਹ ਕਰਨਾ, ਦੇਖ ਰੇਖ ਕਰਨਾ, ਤਾਂ ਮੋਨੀਟਰ ਨਹੀਂ ਕਰ ਸਕਦੇ ਉਹਨਾਂ ਨੂੰ ਕਿ ਉਹ ਕਿੱਥੇ ਜਾ ਰਿਹਾ, ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਐਂਡ ਪ੍ਰੋਟੈਕਟਿੰਗ ਦੇਅਰ ਚਿਲਡਰਨ, ਸੋ ਦੇ ਆਰ ਫੇਲ ਟੂ ਪ੍ਰੋਟੈਕਟ ਦੇਅਰ ਚਿਲਡਰਨ, ਉਹ ਆਪਣੇ ਬੱਚਿਆਂ ਨੂੰ ਪ੍ਰੋਟੈਕਟ ਕਰ ਹੀ ਨਹੀਂ ਪਾਉਣਗੇ। ਸੋ ਇਟ ਮੀਨਸ ਅਗੇਨ we have implemented our view that meeting people online can be risky or is a negative development। ਇਸ ਸੈਕੰਡ ਵਿਊ ਨੂੰ ਆਪਾਂ ਇੱਥੇ ਅੱਛੇ ਤਰੀਕੇ ਨਾਲ ਐਲੈਬੋਰੇਟ ਕਰਤਾ। ਪਹਿਲਾਂ ਆਪਣੇ ਆਰਗੂਮੈਂਟ ਨੂੰ ਦੇਤਾ, ਫਿਰ ਉਹਦੀ ਰਿਲੇਟਡ ਐਗਜ਼ਾਮਪਲ ਦਿੱਤੀ, ਉਸ ਐਗਜ਼ਾਮਪਲ ਦੇ ਰਿਲੇਟਡ ਰਿਜ਼ਲਟ ਦਿੱਤਾ, ਔਰ ਰਿਜ਼ਲਟ ਅਲਟੀਮੇਟਲੀ ਸਪੋਰਟ ਕਰ ਰਿਹਾ ਕਿ ਇਹਦਾ ਮਤਲਬ ਹੈ ਕਿ ਇਹ ਸਿਚੁਏਸ਼ਨ ਜੋ ਹੈ ਹਾਰਮਫੁਲ ਹੈ ਵਿਚ ਇਜ਼ ਰਿਸਕੀ ਐਂਡ ਇਟ ਇਜ਼ ਅ ਨੈਗੇਟਿਵ ਡਿਵੈਲਪਮੈਂਟ। ਠੀਕ ਹੈ, ਤਾਂ ਹਰ ਲਾਈਨ ਆਪਸ 'ਚ ਜੁੜਦੀ ਜਾਂਦੀ ਹੈ ਔਰ ਲਾਸਟ ਲਾਈਨ ਫਿਰ ਤੋਂ ਸਾਨੂੰ ਪਹਿਲੀ ਲਾਈਨ ਦੇ ਨਾਲ ਜੋੜ ਦਿੰਦੀ ਹੈ। ਠੀਕ ਹੈ, ਇਹਨੂੰ ਹੀ ਅਸੀਂ ਬੋਲਦੇ ਹਾਂ ਕੋਹੈਰੈਂਸ ਐਂਡ ਕੋਹੈਸ਼ਨ। ਠੀਕ ਹੈ, ਔਰ ਗ੍ਰਾਮੈਟੀਕਲ ਰੇਂਜ ਐਕੂਰੇਸੀ ਤੁਸੀਂ ਦੇਖ ਹੀ ਰਹੇ ਹੋ, ਫੋਲੋ ਹੋ ਰਹੀ ਹੈ, ਹਰ ਸੈਂਟੈਂਸ ਰੇਂਜ ਦੇ ਵਿੱਚ ਹੈ, ਅੱਛੀ ਗ੍ਰਾਮੈਟੀਕਲ ਰੇਂਜ ਹੈ, ਅੱਛੀ ਐਕੂਰੇਸੀ ਹੈ, ਐਂਡ ਦ ਵਰਡਸ ਵਿਚ ਆਰ ਯੂਜ਼ਡ ਹੇਅਰ, ਲੈਕਸੀਕਲ ਰਿਸੋਰਸਿਸ ਇਜ਼ ਆਲਸੋ ਲਾਈਕ ਪਰਫੈਕਟ, ਐਂਡ ਟਾਸਕ ਰਿਸਪੌਂਸ ਇਜ਼ ਆਲਸੋ ਬੀਂਗ ਫੋਲੋਡ, ਬਿਕੋਜ਼ ਅਸੀਂ ਇਹਨਾਂ ਫੈਕਟਰਸ ਦੀ ਹੀ ਗੱਲ ਕਰ ਰਹੇ ਹਾਂ, ਆਨਲਾਈਨ ਦੀ ਗੱਲ ਕਰ ਰਹੇ ਹਾਂ। ਅਸੀਂ ਆਨਲਾਈਨ ਜਾਂਦੇ ਜਾਂਦੇ ਟੈਕਨੋਲੋਜੀ ਵੱਲ ਨੂੰ ਨਹੀਂ ਚਲੇ ਗਏ, ਕਿਸੇ ਹੋਰ ਫੈਕਟਰ ਦੀ ਗੱਲ ਨਹੀਂ ਕੀਤੀ। ਸੋ ਅਸੀਂ ਉਹੀ ਚੀਜ਼ ਨੂੰ ਮੈਂਸ਼ਨ ਕਰ ਰਹੇ ਹਾਂ ਜੋ ਵਿਚ ਵਾਜ਼
ਆਸਡ ਇਨ ਦਾ ਕੁਐਸਚਨ। ਠੀਕ ਹੈ, ਤਾਂ ਉਹੀ ਫੈਕਟਰਸ ਨੂੰ ਡਿਸਕਸ ਕਰ ਰਹੇ ਹਾਂ ਇੱਥੇ। ਸੋਸ਼ਲਾਈਜ਼ ਹੋਣ ਦੇ ਉੱਤੇ ਹੀ ਗੱਲ ਕਰ ਰਹੇ ਹਾਂ, ਇੰਟਰੈਕਸ਼ਨ ਦੇ ਉੱਤੇ ਹੀ ਗੱਲ ਕਰ ਰਹੇ ਹਾਂ, ਮੀਟਿੰਗ ਦੇ ਉੱਤੇ ਹੀ ਗੱਲ ਕਰ ਰਹੇ ਹਾਂ। ਤਾਂ ਇਹਦਾ ਮਤਲਬ ਅਸੀਂ ਟਾਸਕ ਰਿਸਪੌਂਸ ਦੇ ਅੰਦਰ ਆ। ਠੀਕ ਹੈ, ਤਾਂ ਅਸੀਂ ਚੱਲਦੇ ਹਾਂ ਹੁਣ ਨੈਕਸਟ ਬੀਪ ਦੇ ਵਿਚ ਇਜ਼ ਯੂਅਰ ਬੋਡੀ ਪੈਰਾਗ੍ਰਾਫ 3। ਹਾਂਜੀ, till now we have seen that in the body paragraph 1 that isolation is a factor which is saying that it is a negative development if people meet online rather than in person, and दूसरे paragraph 'ਚ ਅਸੀਂ ਦੇਖ ਲਿਆ कि it can create some harmful situations and it can be risky for sometimes for the teenagers। ਸੋ ਅਸੀਂ ਥੋੜ੍ਹਾ ਮਿਲਦਾ ਜੁਲਦਾ ਹੀ ਫੈਕਟਰ ਦੇ ਰਹੇ ਹਾਂ ਆਪਣੇ ਥਰਡ ਪੈਰਾਗ੍ਰਾਫ 'ਚ। ਅਗਰ ਥੀਸਿਸ ਸਟੇਟਮੈਂਟ ਤੁਹਾਨੂੰ ਯਾਦ ਹੈ, ਅਸੀਂ ਦਿੱਤਾ ਸੀ ਕਿ ਇਨ ਲੇਟਰ ਲਾਈਫ, ਠੀਕ ਹੈ, ਇਨ ਫਿਊਚਰ ਲਾਈਫ ਇਟ ਕੈਨ ਬੀ ਹਾਰਮਫੁਲ। ਤਾਂ ਉੱਦਾਂ ਦੀ ਸਿਚੁਏਸ਼ਨ, ਥੋੜ੍ਹਾ ਕ੍ਰਿਟੀਕਲ ਪੈਰਾਗ੍ਰਾਫ ਹੈ, ਬੜਾ ਕੇਅਰਫੁਲੀ ਤੁਸੀਂ ਇਸ ਪੈਰਾਗ੍ਰਾਫ ਨੂੰ ਸਮਝਣਾ ਹੈ। ਓਕੇ, ਸੋ ਦੈਨ ਯੂ ਵਿਲ ਬੀ ਅੰਡਰਸਟੈਂਡਿੰਗ ਆਲ ਦ ਥਿੰਗਸ ਵਿਚ ਆਰ ਬੀਂਗ ਯੂਜ਼ਡ ਇਨ ਦਿਸ ਪੈਰਾਗ੍ਰਾਫ। ਦੇਖੋ, ਠੀਕ ਹੈ, ਤਾਂ ਅਸੀਂ ਫਾਈਨਲੀ ਤੋਂ ਸਟਾਰਟ ਕਰਦੇ ਹਾਂ ਬਿਕੋਜ਼ ਦਿਸ ਇਜ਼ ਆਵਰ ਵੈਰੀ ਲਾਸਟ ਪੈਰਾਗ੍ਰਾਫ। ਦਿਸ ਇਜ਼ the final paragraph। finally, socializing online क्यों mention किया? because we have to connect ourselves with the question। ठीक है, तो की मैटर चल रहा है वो मैंशन करना ज़रूरी है। तो असी एक बार पीपल मीटिंग ऑनलाइन है ना, हर एक पैराग्राफ से इदा डिस्कस करते आ रहे हैं। तो हेयर वी आर राइटिंग सोशलाइजिंग ऑनलाइन। तो कैन एंड इन मतलब कैन रिजल्ट इन। ठीक है, एक अच्छा एक्सप्रेशन तो मिल गया। कैन एंड इन मतलब कैन लीड टू, कैन रिजल्ट इन, कैन एंड इन डिफिकल्टीज ईयर्स लेटर मतलब आने वाले सालों तो दे विच भी। ठीक है, काफ़ी सालों बाद भी इट कैन क्रिएट सम डिफिकल्ट सिचुएशन। ओके, सो इट कैन क्रिएट सम डिफिकल्ट सिचुएशन इन सम अपकमिंग ईयर्स ऑल्सो। सो ईयर्स लेटर, काफ़ी सालों बाद भी डिफिकल्ट सिचुएशन ਜਿਹੜਾ ਹੈ ਰਿਜ਼ਲਟ ਕਰ ਸਕਦਾ ਹੈ। तो ਐਜ਼ ਕਨਵੈਨਸ਼ਨਸ ਐਂਡ ਸ਼ੇਅਰ ਫੋਟੋਜ਼, ਜਿਵੇਂ ਕਿ तो ਹੁਣ ਇੱਥੇ ਥੋੜ੍ਹਾ ਟਿਪੀਕਲ ਜਿਹਾ ਐਗਜ਼ਾਮਪਲ ਦੇ ਰਹੇ ਹਾਂ ਆਪਾਂ। ਤੁਸੀਂ ਹੋਪ ਯੂ ਆਰ ਗੋਇੰਗ ਟੂ ਅੰਡਰਸਟੈਂਡ ਦਿਸ। ਮੈਂ ਪੂਰੀ ਕੋਸ਼ਿਸ਼ ਕਰਨਾ ਸਮਝਾਉਣ ਦੀ। तो in as conventions and shared photos that had been forgotten reappear। forgotten reappear, ਬੜੇ ਧਿਆਨ ਨਾਲ ਸੈਂਟੈਂਸ ਨੂੰ ਸਮਝਣਾ ਹੈ ਤੁਸੀਂ। ਕੀ ਲਿਖਿਆ ਹੋਇਆ ਸੈਂਟੈਂਸ 'ਚ ਕਿ ਜਿਹੜੀਆਂ ਕਨਵੈਨਸ਼ਨਸ ਜਾਂ ਫਿਰ ਸ਼ੇਅਰਡ ਫੋਟੋਜ਼ ਸੀਗੀਆਂ, ਸੋ ਦੈਟ ਹੈਡ ਬੀਨ ਫੋਰਗੋਟਨ, ਜਿਨ੍ਹਾਂ ਨੂੰ ਆਪਾਂ ਕਿਤੇ ਪੋਸਟ ਕਰਕੇ ਕਿਸੇ ਨੂੰ ਸੈਂਡ ਕਰਕੇ ਭੁੱਲ ਚੁੱਕੇ ਸੀ, ਤਾਂ ਉਹ ਜਦੋਂ ਰੀਅਪੀਅਰ ਹੋਣਗੀਆਂ, ਤਾਂ ਇਹ ਸਾਡਾ ਮੈਟਰ ਹੈ। ਇਹ ਜਿਹੜੀ ਚੀਜ਼ ਹੈ ਰੀਅਪੀਅਰ ਹੋ ਕੇ ਉਹ ਆਉਣ ਵਾਲੇ ਕਾਫੀ ਸਾਲਾਂ ਬਾਅਦ ਵੀ ਇੱਕ ਪ੍ਰੋਬਲਮ ਕ੍ਰੀਏਟ ਕਰ ਸਕਦਾ। ਸੋ ਦੈਟ ਇਜ਼ ਅ ਪ੍ਰੋਬਲਮ ਵੀ ਹੈਡ ਮੈਂਸ਼ਨਡ ਇਨ ਦ ਥੀਸਿਸ ਸਟੇਟਮੈਂਟ। ਠੀਕ ਹੈ, ਤਾਂ ਉਹੀ ਚੀਜ਼ ਅਸੀਂ ਇੱਥੇ ਮੈਂਸ਼ਨ ਕਰਤੀ। ਹੁਣ ਇਸ ਚੀਜ਼ ਨੂੰ ਪ੍ਰੂਫ ਵੀ ਤਾਂ ਕਰਨਾ ਤਾਂ ਕਿ ਰੀਡਰ ਸਾਡੇ ਨਾਲ ਐਗਰੀ ਹੋ ਜਾਏ। ਸੋ ਦਿਸ ਸਿਚੁਏਸ਼ਨ ਇਜ਼ ਕਰੰਟਲੀ ਕ੍ਰਿਟੀਕਲ। ਤਾਂ ਅੱਜ ਕੱਲ੍ਹ ਦੇ ਟਾਈਮ 'ਚ ਕਰੰਟਲੀ ਇਟ ਇਜ਼ ਕ੍ਰਿਟੀਕਲ। ਯੈਸ, ਹੋਪ ਯੂ ਆਰ ਅੰਡਰਸਟੈਂਡਿੰਗ ਦ ਥਿੰਗਸ। ਸੋ ਹੇਅਰ ਅਸੀਂ ਇਸ ਚੀਜ਼ ਨੂੰ ਪ੍ਰੂਫ ਕਰਨਾ ਹੈ that the situations which were forgotten, so they get reappear। ਠੀਕ ਹੈ, तो ਉਹ ਜਦੋਂ ਦੁਬਾਰਾ ਸਾਡੇ ਸਾਹਮਣੇ ਆ ਜਾਂਦੀ ਹੈ ਔਰ ਥੋੜ੍ਹੀ ਬਹੁਤ ਪ੍ਰੋਬਲਮ ਉਹਦੇ ਨਾਲ ਹੁੰਦੀ ਹੈ। ਤਾਂ ਦਿਸ ਸਿਚੁਏਸ਼ਨ ਇਜ਼ ਕਰੰਟਲੀ ਕ੍ਰਿਟੀਕਲ ਫॉर ਮੈਨੀ ਪੀਪਲ। ਬਹੁਤ ਸਾਰੇ ਲੋਕਾਂ ਲਈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬੜੀ ਕ੍ਰਿਟੀਕਲ, ਬੜੀ ਹੀ ਲਾਈਕ ਡੇਂਜਰਸ ਸਿਚੁਏਸ਼ਨ ਇਹ ਕ੍ਰੀਏਟ ਹੋ ਜਾਂਦੀ ਹੈ। ਹਾਊ? ਅਗੇਨ ਐਸਪੈਸ਼ਲੀ ਫॉर ਟੀਨੇਜਰਸ। ਅਗੇਨ ਕੀ ਕਹਿ ਰਿਹਾ ਸਾਨੂੰ? ਜਿੱਦਾਂ ਅਸੀਂ ਪਿਛਲੇ ਪੈਰਾਗ੍ਰਾਫ 'ਚ ਦੱਸ ਚੁੱਕੇ ਹਾਂ ਟੀਨੇਜਰ ਬਾਰੇ, ਅਗੇਨ ਦਿਸ ਇਜ਼ ਆਲਸੋ ਹਾਰਮਫੁਲ ਫॉर ਦ ਟੀਨੇਜਰਸ। ਸੋ ਇਹ ਵੀ ਸਾਨੂੰ ਕੁਛ ਨਾ ਕੁਛ ਕੋਹੈਰੈਂਸ ਦੇ ਹੀ ਰਿਹਾ, ਕਨੈਕਟੀਵਿਟੀ ਦੇ ਰਿਹਾ ਪਿਛਲੇ ਪੈਰਾਗ੍ਰਾਫ ਦੇ ਨਾਲ। ਠੀਕ ਹੈ, ਤਾਂ ਹੂ ਡੂ ਨਾਟ ਥਿੰਕ, ਟੂ ਟੀਨੇਜਰ ਲਈ ਕਿਉਂ ਪ੍ਰੋਬਲਮ ਹੈ? ਬਿਕੋਜ਼ ਦੇ ਡੂ ਨਾਟ ਥਿੰਕ ਕੇਅਰਫੁਲੀ ਬਿਫੋਰ ਪੋਸਟਿੰਗ ਔਨਲਾਈਨ। ਕਿਉਂਕਿ ਔਨਲਾਈਨ ਦੇ ਉੱਤੇ ਕੁਛ ਵੀ ਪੋਸਟ ਕਰਦੇ ਹੋਏ ਜਾਂ ਫਿਰ ਕਿਸੇ ਨੂੰ ਸੈਂਡ ਕਰਦੇ ਹੋਏ ਬਹੁਤ ਜ਼ਿਆਦਾ ਸੋਚਦੇ ਨਹੀਂ ਹੈ ਟੀਨੇਜਰਸ। And in the later years it creates problem for them। so this is to say is an expression you can as it as you can use in your essays। ठीक है, तो इदां दा expression use कर सकते हो, phrase use कर सकते हो। this is to say information which is put online। ਉਹ ਵਾਲੀ ਜਿਹੜੀ ਫਾਰਮੇਸ਼ਨ ਹੈ which is put online can remain there ਇਹ ਵਾਲਾ ਦੇਰ ਨਹੀਂ ਹੈ ਇੱਥੇ, कैन रिमेन देयर फॉर एवर। ठीक है, तो उत्थे हमेशा ਲਈ ਰਹਿ ਸਕਦੀ ਹੈ ਉਹ ਵਾਲੀ ਸਿਚੁਏਸ਼ਨ ਜੋ ਹੈ। तो दिस इज़ टू से दैट इन फॉर्मेशन विच इज़ पुट ऑनलाइन कैन रिमेन देयर
ਫੋਰਐਵਰ ਹਮੇਸ਼ਾ ਲਈ ਰਹਿ ਸਕਦੀ ਹੈ, ਠੀਕ ਹੈ। ਕਿਤੇ ਕੋਈ ਕਮੈਂਟ ਕਰਤਾ ਜਾਂ ਕਿਤੇ ਕੋਈ ਪੋਸਟ ਕਿਸੇ ਨੂੰ ਭੇਜਦੀ ਹੈ ਜਾਂ ਕਿਸੇ ਨੂੰ ਕੋਈ ਪਿਕਚਰ ਸੈਂਡ ਕਰ ਦਿੱਤੀ ਹੈ, ਦੈਟ ਕੈਨ ਰਿਮੇਨ ਦੇਅਰ ਫੋਰਐਵਰ ਐਂਡ ਦੈਟ ਕੈਨ ਲੀਡ ਟੂ some difficult or harmful situations. I hope you are understanding. And while people may share intimate communications with close friends, these words can then resurface is a good word. ਜਦੋਂ ਫਿਰ ਉਹ ਆਪਣੇ ਕਲੋਜ਼ ਫਰੈਂਡਸ ਨਾਲ ਕੋਈ ਕਨਵਰਸੇਸ਼ਨ ਕੋਈ ਸੀਕ੍ਰੇਟ ਕਨਵਰਸੇਸ਼ਨ ਕਰਦੇ, then these words can then resurface, ਇਸ ਚੀਜ਼ਾਂ ਫਿਰ ਤੋਂ ਉਹ ਰੀਸਰਫੇਸ ਹੋਣਾ ਮਤਲਬ ਹੁੰਦਾ ਫਿਰ ਤੋਂ ਸਾਹਮਣੇ ਆ ਜਾਣਗੀਆਂ, ਫਿਰ ਤੋਂ ਰੀਅਪੀਅਰ ਹੋ ਜਾਣਗੀਆਂ, ਰੀਸਰਫੇਸ ਹੋ ਜਾਣਗੀਆਂ ਲੇਟਰ ਔਨ, ਲੀਡਿੰਗ ਟੂ ਮਚ ਐम्बेरसमेंट। तो एक किस चीज़ ਨੂੰ ਲੀਡ ਕਰੇਗੀ? ਮਚ ਐम्बेरसमेंट ਨੂੰ। ਐम्बेरसमेंट ਦਾ ਮਤਲਬ ਹੈ ਵਿਚ ਇਜ਼ ਅ ਨੈਗੇਟਿਵ ਥਿੰਗ। ਸੋ ਨੈਗੇਟਿਵ ਡਿਵੈਲਪਮੈਂਟ ਹੈ which is we are mentioning socializing online can lead to difficulties which is a difficulty। तो डिफिकल्टी है, इस चीज़ ने सानू इतना जोड़ता। तुसीं बहुत ज़्यादा ना ਉਹਦੇ ਵਿੱਚ नहीं जाना कि हाँ ये आर्गूमेंट सेलेक्ट करिए, आर्गूमेंट मैंशन करिए। आर्गूमेंट कैन बी एनीथिंग, like we have like thought about 3 arguments, that isolation first is, second is harmful dangerous situations as it can be risky, and third paragraph was also about the difficulties later in life in the future। so you can think about some different situations also, ठीक है। so it is up to you कि ਤੁਸੀਂ ਆਪਣੇ ideas ਕੀ ਸੋਚਦੇ ਹੋ। ਬਸ ਸਾਡਾ ਅਲਟੀਮੇਟ ਗੋਲ ਕੀ ਹੈ ਕਿ ਇਸ ਚੀਜ਼ ਨੂੰ ਅਸੀਂ ਨੈਗੇਟਿਵ ਪ੍ਰੂਫ ਕਰਨਾ ਜਾਂ ਪੋਜ਼ੀਟਿਵ ਪ੍ਰੂਫ ਕਰਨਾ। ਯੂ ਕੈਨ ਟੇਕ ਇਟ ਐਜ਼ ਅ ਪੋਜ਼ੀਟਿਵ ਡਿਵੈਲਪਮੈਂਟ ਆਲਸੋ। ਫਿਰ ਉਹਦੇ 3 ਤੁਸੀਂ ਪੈਰਾਗ੍ਰਾਫ ਬਣਾ ਸਕਦੇ ਹੋ ਕਿਸੇ ਪੋਜ਼ੀਟਿਵ ਆਰਗੂਮੈਂਟਸ ਦੇ ਨਾਲ, ਕਿਸੇ ਪੋਜ਼ੀਟਿਵ ਆਈਡੀਆਜ਼ ਦੇ ਨਾਲ, ਠੀਕ ਹੈ। ਸੋ ਵੀ ਹੈਵ ਮੇਡ ਨੈਗੇਟਿਵਲੀ, ਸੋ ਅਸੀਂ ਨੈਗੇਟਿਵ ਬਣਾਤਾ, ਠੀਕ ਹੈ। ਸੋ ਇਹਦਾ ਬਿਲਕੁਲ ਵੀ ਉਹ ਨਹੀਂ ਹੈ ਕਿ ਵਟ ਇਜ਼ ਹਾਰਡ ਐਂਡ ਫਾਸਟ ਰੂਲ ਆਫ ਦੈਟ। ਤੁਸੀਂ ਕੀ ਸੋਚਦੇ ਹੋ ਉਹਨੂੰ ਲੈ ਕੇ ਹੀ ਤੁਸੀਂ ਆਪਣੇ ਆਈਡੀਆਜ਼ ਨੂੰ ਬਿਲਡ ਕਰਨਾ। ਦ ਮੇਨ ਟੈਕਨੀਕੈਲਿਟੀ ਇਜ਼ ਦੈਟ ਹਾਊ ਟੂ ਕਨੈਕਟ ਦ ਸੈਂਟੈਂਸਿਸ ਵਿਦ ਈਚ ਅਦਰ, ਹਾਊ ਟੂ ਫੋਲੋ ਆਲ ਦ 4 ਅਸੈਸਮੈਂਟ ਕ੍ਰਾਈਟੀਰੀਆ, ਦੈਟ ਇਜ਼ your TR, GRA and LR and CC, ठीक है। that is task response, lexical resources, grammatical range, accuracy and your coherence and question। ਉਹਨਾਂ ਨੂੰ ਹੀ ਫੋਲੋ ਕਰਨਾ ਸਾਡਾ ਮੇਨ ਗੋਲ ਹੈ। ਆਈਡੀਆਜ਼ ਕੈਨ ਬੀ ਐਨੀਥਿੰਗ, ਮੈਟਰ ਕੰਟੈਂਟ ਕੁਝ ਵੀ ਹੋ ਸਕਦਾ ਹੈ, ਠੀਕ ਹੈ। ਸੋ ਵੀ ਹੈਵ ਨਾਓ ਰੀਚਡ ਅਪ ਟੂ ਦ ਕਨਕਲੂਜਨ ਪਾਰਟ, ਸੋ ਲੈਟਸ ਸੀ ਦੈਟ। ਹਾਂਜੀ, now we have reached to the conclusion part, which is the very last paragraph for this essay। so here in the conclusion we will discuss about ਕਿ ਜੋ ਅਸੀਂ ਉੱਪਰ ਪੈਰਾਗ੍ਰਾਫ 'ਚ ਮੈਂਸ਼ਨ ਕੀਤਾ ਉਹਨੂੰ ਹੀ ਸਮ ਅਪ ਕਰਨਾ, ਕੋਈ ਨਿਊ ਆਰਗੂਮੈਂਟ ਅਸੀਂ ਕੰਕਲੂਜਨ 'ਚ ਨਹੀਂ ਦਿੰਦੇ। ਅਗੇਨ ਆਲਦੋ ਇਟ ਹੈਜ਼ ਬਿਕਮ ਮੋਰ ਪੋਪੂਲਰ ਫॉर ਪੀਪਲ, ਚਾਹੇ ਇਹ ਬਹੁਤ ਜ਼ਿਆਦਾ ਪੋਪੂਲਰ ਹੋ ਗਿਆ ਲੋਕਾਂ ਲਈ, ਟੂ ਸੋਸ਼ਲਾਈਜ਼ ਥਰੂ ਇੰਟਰਨੈਟ ਵਿਚ ਵਾਜ਼ ਆਵਰ ਕੁਐਸਚਨ ਲਾਈਨ, ਮੇਨ ਲਾਈਨ, ਠੀਕ ਹੈ। ਚਾਹੇ ਪੋਪੂਲਰ ਹੋ ਗਿਆ ਬਟ ਇਟ ਹੈਜ਼ ਬ੍ਰੌਟ ਅਬਾਊਟ ਟੂ ਮੈਨੀ ਪ੍ਰੋਬਲਮਸ, ਬਹੁਤ ਹੀ ਜ਼ਿਆਦਾ ਪ੍ਰੋਬਲਮਸ। ਕਿਹੜੀਆਂ ਪ੍ਰੋਬਲਮਸ? ਵਿਚ ਵੀ ਹੈਵ ਆਲਰੇਡੀ ਡਿਸਕਸ ਇਨ ਦਾ ਬੋਡੀ ਪੈਰਾਗ੍ਰਾਫ। ਹੁਣ ਆਹ ਲਾਈਨ ਜਿਹੜੀ ਹੈ ਨਾ ਬੜੀ ਇੰਪੋਰਟੈਂਟ ਹੈ, ਤੁਸੀਂ ਬੜੇ ਧਿਆਨ ਨਾਲ ਸਮਝਣਾ। ਗ੍ਰਾਮੈਟੀਕਲੀ ਬਹੁਤ ਹੀ ਅੱਛੀ ਲਾਈਨ ਹੈ, ਠੀਕ ਹੈ। ਸੋ ਦਿਸ ਸੈਂਟੈਂਸ, ਫॉर ਦਿਸ ਪ੍ਰੋਬਲਮਸ ਨੇ, ਫॉर ਦਿਸ ਇਜ਼ ਟੂ ਬੀ ਕੰਸੀਡਰਡ ਆ ਪੋਜ਼ੀਟਿਵ ਟ੍ਰੈਂਡ। ਇਹਦਾ ਮਤਲਬ ਹੈ ਇਹ ਨੈਗੇਟਿਵ ਟ੍ਰੈਂਡ ਹੈ। ਤਾਂ ਇੰਨੀਆਂ ਪ੍ਰੋਬਲਮ ਨੇ ਕਿ ਅਸੀਂ ਇਹਨੂੰ ਪੋਜ਼ੀਟਿਵ ਟ੍ਰੈਂਡ ਕੰਸੀਡਰ ਨਹੀਂ ਕਰ ਸਕਦੇ। ਦਿਸ ਇਜ਼ ਟੂ ਬੀ ਕੰਸੀਡਰਡ, ਕਿ ਇਹ ਕੰਸੀਡਰ ਕੀਤਾ ਜਾਂਦਾ ਪੋਜ਼ੀਟਿਵ ਟ੍ਰੈਂਡ, ਉਹਦੇ ਲਈ ਇਹ ਬਹੁਤ ਹੀ ਜ਼ਿਆਦਾ ਪ੍ਰੋਬਲਮਸ ਕ੍ਰੀਏਟ ਕਰ ਰਿਹਾ। ਇਸ ਕਰਕੇ ਸਾਨੂੰ ਇਹਨੂੰ ਪੋਜ਼ੀਟਿਵ ਟ੍ਰੈਂਡ ਜਿਹੜਾ ਹੈ ਨਹੀਂ ਮੰਨਣਾ ਚਾਹੀਦਾ, ਠੀਕ ਹੈ। ਸੋ ਆਈ ਹੋਪ ਯੂ ਆਰ ਅੰਡਰਸਟੈਂਡਿੰਗ ਆਲ ਦ ਥਿੰਗਸ। ਅਗਰ ਕੁਛ ਫਿਰ ਵੀ ਨਹੀਂ ਸਮਝ ਆਉਂਦਾ, ਯੂ ਕੈਨ ਆਸਕ ਇਨ ਦ ਲਾਈਵ ਚੈਟ ਆਲਸੋ, ਯੂ ਕੈਨ ਕਮੈਂਟ ਆਲਸੋ, ਐਂਡ ਯੂ ਕੈਨ ਡਾਇਰੈਕਟਲੀ ਆਸਕ ਮੀ ਆਲਸੋ। and there is an effort to make these videos also, and you have to you need to appreciate these videos।